ਮੁਸ਼ਕਿਲਾਂ ਦੇ ਅੰਦਰ ਹਰ ਜਗ੍ਹਾ ਪਹੁੰਚਦਾ ਯਾ ਖੁਦਾ ਵੇਖੇ ਆਏ ਯਾ ਅਲੀ ਵੇਖੇ ਆਇਓ ਮੇਰਾ ਬਾਗ ਮੁਰਸ਼ਦ ਅਲੀ ਤੁਹਾਡੀ ਗੱਲ ਜਾਵੇ ਮੁਸ਼ਕਿਲਾਂ ਦੇ ਅੰਦਰ ਹਰ ਜਗ੍ਹਾ ਪਹੁੰਚਦਾ ਯਾ ਖੁਦਾ ਵੇਖੇ ਹਰ ਜਗ੍ਹਾ ਪਹੁੰਚਦਾ ਯਾ ਖੁਦਾ ਵੇਖੇ ਆਏ ਯਾ ਅਲੀ ਵੇਖੇ ਆਏ ਯਾ ਖੁਦਾ ਵੇਖੇ ਆਏ ਯਾ ਅਲੀ ਵੇਖੇ ਬੜਾ ਖੂਬਸੂਰਤ ਇਸਤੇਮਾਲ ਹੈ ਯਾ ਖੁਦਾ ਯਾ ਅਲੀ ਕੌਣ ਸਮਝੇਗਾ ਇਸ ਗੱਲ ਨੂੰ ਸ਼ੇਰ ਬਣ ਲੱਗਾ ਮੌਲਾ ਬਜ਼ੁਰਗਾਂ ਦੇ ਦਰਜਾਤ ਬੁਲੰਦ ਫਰਮਾਉਣ ਸਰਕਾਰ ਦੋ ਆਲਮ 18,000 ਸਾਲ ਦੀ ਰਾਤ ਗੁਜ਼ਾਰ ਕੇ ਵਾਪਸ ਆਏ ਭਾਈ ਜਾਨ ਸਾਹਬਾ ਕਰਾਮ ਇਕੱਠੇ ਹੋ ਕੇ ਪਾਕ ਰਸੂਲ ਦੇ ਕੋਲ ਆ ਗਏ ਸਲਾਮ ਪਾਕ ਰਸੂਲ ਨੇ ਸਲਾਮ ਦਾ ਜਵਾਬ ਦਿੱਤਾ ਸਲਾਮ ਦੇ ਬਾਅਦ ਇਹਨਾਂ ਜਿਹੜੀ ਗੱਲ ਕੀਤੀ ਸੁਣਾਵਾਂ ਪਾਕ ਰਸੂਲ ਦੇ ਪਾਸੇ ਵੇਖ ਕੇ ਆਉਂਦੇ ਬਿੱਠਾ ਕਿਆ ਹੈ ਜਨਾਬ ਨੇ ਅਰਸ਼ਾ ਉੱਤੇ ਕੁਝ ਤਾਸਾ ਤੇ ਬੋਲਦਾ ਯਾ ਖੁਦਾ ਵੇਖੇ ਆਏ ਯਾ ਅਲੀ ਵੇਖੇ ਆਏ ਤੁਹਾਡੀ ਖਿਆਲ ਹੋ ਜਾਵੇ ਅੱਛਾ ਚਲੋ ਮੈਂ ਕੋਸ਼ਿਸ਼ ਕਰਾਂ ਮੈਂ ਇਨਰਾਦ ਨਹੀਂ ਕਰਦਾ ਸ਼ਬਾਨ ਜੀ ਮੈਂ ਕਦੇ ਇਨਕਾਰ ਤਾਂ ਨਹੀਂ ਕੀਤਾ ਉਂਝ ਹਾਲਾਤ ਬੜੇ ਖਰਾਬ ਨੇ ਅਤੇ ਸਾਡੇ ਮਗਰ ਵੀ ਕੋਈ ਨਹੀਂ ਆਉਂਦਾ ਸੱਚੀ ਗੱਲ ਨੇ ਮਗਰ ਕੌਣ ਆਵੇ ਅਸੀਂ ਵੱਢ ਕੇ ਲੈਂਦੇ ਜੂ ਹਾਂ ਮੈਂ ਜੀ ਉਹ ਜਿਹੜਾ ਉਹਨਾਂ ਕਹਿ ਛੱਡਿਆ ਉਹਦੇ ਵਿੱਚ ਕਲੰਦਰ ਬਾਗ ਦਾ ਵੀ ਹੱਥ ਖੜਾ ਕਰਕੇ ਸੜੀ ਸ਼ੇਰ ਤੁਹਾਨੂੰ ਮੈਂ ਸੁਣਾ ਦਿੰਦਾ ਦੇ ਬਦਲੇ ਸ਼ੇਰ ਸੁਣ ਲਵੋ ਤੇ ਮੈਂ ਹੁਕਮ ਪੂਰਾ ਕਰਾਂ ਬਾਬਾ ਜੀ ਇਨਸ਼ਾਅੱਲਾ ਮੈਂ ਇਹ ਮੇਰੀ ਕਾਪੀ 'ਚ ਕਸੀਦਾ ਮੌਜੂਦ ਨਹੀਂ ਜ਼ਰੂਰ ਮੈਂ ਪੜਾਂਗਾ ਵਾਅਦਾ ਹੋ ਗਿਆ ਮੇਰਾ ਵਾਅਦਾ ਫਿਰ ਆਇਆ ਤੇ ਮੈਂ ਕਸੀਦਾ ਪੜਾਂਗਾ ਸ਼ੇਰ ਬਣ ਲੱਗਾ ਇਹ ਸ਼ੇਰ ਬੜਾ ਖੂਬਸੂਰਤ ਜ਼ਰਾ ਸ਼ੇਰ ਸੁਣੋ ਤੁਹਾਡੀ ਗੱਲ ਜਾਵੇ ਸੋਚਦਾ ਯਾ ਖੁਦਾ ਵੇਖੇ ਆਏ ਯਾ ਅਲੀ ਵੇਖੇ ਆਏ ਕਹੋ ਬਈ ਮੌਲਾ ਤੁਹਾਨੂੰ ਵਸਦਾ ਰੱਖਣ ਲਓ ਜੀ ਇਹ ਕਸੀਦਾ ਮੈਂ ਪੜ੍ਹ ਦੇਣਾ ਜਨਾਬ ਪੜ੍ਹ ਕੋਸ਼ਿਸ਼ ਕਰਨਾ ਮੌਲਾ ਖੈਰ ਕਰੇ ਸਲਵਾਤ ਸਾਰੇ ਪੜ੍ਹੋ ਉੱਚੀ ਆਵਾਜ਼ ਨਾਲ ਬਾਗਾਂ ਦੀ ਬਾਗਜ਼ਾਦ ਤੇ ਕਸੀਦਾ ਹੈ ਮੈਂ ਬੜਾ ਪੜ੍ਹਿਆ ਹੈ ਔਰ ਮੋਮਨਾ ਨੇ ਬੜਾ ਹੀ ਸੁਣਿਆ ਹੈ ਅਜੇ ਤੱਕ ਇਸ ਕਸੀਦੇ ਦਾ ਮੈਨੂੰ ਹੁਕਮ ਹੁੰਦਾ ਹੈ ਕਿ ਪਾਕ ਸੈਨ ਦਾ ਤਰਸ ਹੈ ਮਗਰ ਹੁਣ ਤਾਂ ਥੋੜ੍ਹਾ ਜਿਹਾ ਡਰ ਵੀ ਗਏ ਹਾਂ ਮੌਲਾ ਅਲੀ ਦਾ ਫਰਮਾਨ ਹੈ ਕਿ ਵਕਤ ਦੇ ਨਾਲ ਨਾਲ ਚੱਲਣਾ ਚਾਹੀਦਾ